ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਰਾਜ ਗੁਰਬੀਰ ਸਿੰਘ ਚਹਿਲ, ਆਯੁਰਵੈਦਿਕ ਫਿਜ਼ੀਸ਼ੀਅਨ। ਅੱਜ ਗੱਲ ਕਰਾਂਗੇ ਕਫ ਬਾਰੇ। ਕਫ ਨੂੰ ਆਯੁਰਵੇਦ ਦੇ ਵਿੱਚ ਕਾਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਕਾਸ ਇੱਕ ਲੱਛਣ ਦੇ ਰੂਪ ਵਿੱਚ ਵੀ ਆਉਂਦਾ ਹੈ ਅਤੇ ਇੱਕ ਸੁਤੰਤਰ ਰੋਗ ਦੇ ਰੂਪ ਦੇ ਵਿੱਚ ਵੀ ਇਹਦਾ ਵਰਣਨ ਆਯੁਰਵੇਦ ਦੇ ਵਿੱਚ ਮਿਲਦਾ ਹੈ। Coughing is a natural urge that helps in clearing the respiratory system following the irritants or mucus. Types of cough: acute, chronic. Acute cough ਜਦੋਂ ਖਾਂਸੀ 3 ਹਫ਼ਤਿਆਂ ਤੋਂ ਘੱਟ ਸਮੇਂ ਤੱਕ ਰਹਿੰਦੀ ਹੈ ਤਾਂ ਉਸ ਨੂੰ ਐਕਿਊਟ ਕਫ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਜਦੋਂ ਖਾਂਸੀ 8 ਹਫ਼ਤਿਆਂ ਤੋਂ ਵੱਧ ਸਮੇਂ ਤੱਕ ਰਹਿੰਦੀ ਹੈ ਤਾਂ ਉਸ ਨੂੰ ਕ੍ਰੋਨਿਕ ਕਫ ਦੇ ਨਾਮ ਨਾਲ ਜਾਣਿਆ ਜਾਂਦਾ ਹੈ। Common infectious causes of acute cough: bronchitis, sinusitis, common cold, influenza, laryngitis, pneumonia, whooping cough, COPD, lung cancer, tuberculosis, chronic bronchitis, emphysema, cystic fibrosis. Other causes of cough: allergies, choking, GERD disease, heart failure, inhalation of foreign particles, irritants such as perfume, fragrance from body deodorants, causes and risk factors for chronic cough: smoking, chronic bronchitis, common cold, flu, emphysema, dry mouth, asthma, allergies, allergic rhinitis. Other symptoms that may accompany chronic cough are hoarseness, sore throat, heartburn, bad taste in mouth. Different types of chronic cough: dry cough, ਇਸ ਦੇ ਵਿੱਚ ਬਲਗਮ ਨਹੀਂ ਬਣਦੀ। wet cough, ਖੰਘ ਦੇ ਨਾਲ ਬਲਗਮ ਆਉਂਦੀ ਹੈ। barking cough, ਕੁੱਤੇ ਦੇ ਭੌਂਕਣ ਵਾਂਗੂ ਆਵਾਜ਼ ਆਉਂਦੀ ਹੈ। stress cough, ਜਦੋਂ ਇਨਸਾਨ ਕਿਸੇ ਸਟ੍ਰੈਸ ਦੇ ਵਿੱਚ ਹੁੰਦਾ ਹੈ ਉਸ ਸਮੇਂ ਜਿਹੜੀ ਖੰਘ ਹੁੰਦੀ ਹੈ ਉਸ ਨੂੰ ਸਟ੍ਰੈਸ ਕਫ ਕਿਹਾ ਜਾਂਦਾ ਹੈ। ਪ੍ਰੀਕਾਸ਼ਨਸ: ਸਟੇ ਹਾਈਡਰੇਟਡ, ਮਸਾਲੇਦਾਰ ਭੋਜਨ ਤੋਂ ਪਰਹੇਜ਼ ਕੀਤਾ ਜਾਵੇ, ਫਾਸਟ ਫੂਡ ਤੋਂ ਪਰਹੇਜ਼ ਕੀਤਾ ਜਾਵੇ,
ਇਨਹੇਲ ਸਟੀਮ, ਨਮਕ ਵਾਲੇ ਪਾਣੀ ਦੇ ਗਰਾਰੇ ਕੀਤੇ ਜਾਣ। ਨਿਦਾਨ ਪਰਿਵਰਜਨ, ਸੁਪਾਚਯ ਭੋਜਨ, ਲਾਈਫਸਟਾਈਲ ਮੋਡੀਫਿਕੇਸ਼ਨਸ, ਫਾਸਟ ਫੂਡ ਅਤੇ ਮਸਾਲੇਦਾਰ ਭੋਜਨ ਤੋਂ ਪਰਹੇਜ਼ ਕੀਤਾ ਜਾਵੇ। ਆਯੁਰਵੈਦਿਕ ਟ੍ਰੀਟਮੈਂਟ, ਵਿਸਾਖਾ ਮਧੂ, ਤੁਲਸੀ, ਵਿਸਾਖਾ, ਪਿਪਲੀ, ਯਸ਼ਟੀ ਮਧੂ, ਮੁਲੱਠੀ। ਇਹਨਾਂ ਆਯੁਰਵੈਦਿਕ ਹਰਬਸ ਦਾ ਪ੍ਰਯੋਗ ਕਫ ਦੇ ਟ੍ਰੀਟਮੈਂਟ ਵਿੱਚ ਕੀਤਾ ਜਾਂਦਾ ਹੈ। ਬੱਚਾ, ਨੌਜਵਾਨ ਜਾਂ ਬਜ਼ੁਰਗ, ਕਿਸੇ ਵੀ ਉਮਰ ਦੇ ਇਨਸਾਨ ਨੂੰ ਕਫ ਦੀ ਪ੍ਰੋਬਲਮ ਹੋ ਸਕਦੀ ਹੈ। ਕੰਪਲਿਕੇਸ਼ਨਸ, ਸਿਰ ਦਰਦ, ਉਲਟੀ ਵਾਂਗੂ ਮਹਿਸੂਸ ਹੁੰਦਾ ਹੈ, ਨੀਂਦ ਬਾਰ-ਬਾਰ ਖੁੱਲਦੀ ਹੈ, ਯੂਰੀਨਰੀ ਇਨਕੌਂਟੀਨੈਂਸ, ਵੋਮਿਟਿੰਗ, ਨੌਜ਼ੀਆ, ਸਲੀਪ ਡਿਸਟਰਬੈਂਸ। ਇੰਨਾ ਕੁ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।